Hello everybody and welcome back to Sabbath School. ਸਾਰਿਆਂ ਨੂੰ ਸੈਬਥ ਸਕੂਲ ਦੇ ਵਿੱਚ ਜੀ ਆਇਆਂ ਕਹਿੰਦੇ ਆ। This week we're on lesson number 6 ਔਰ ਇਸ ਹਫਤੇ ਦਾ ਜਿਹੜਾ ਸਬਕ ਹੈ ਉਹ 6 ਨੰਬਰ ਹੈ and we're talking about Abraham's seed. ਔਰ ਅਸੀਂ ਗੱਲਬਾਤ ਕਰਾਂਗੇ ਅਬਰਾਹਮ ਦੀ ਪੁਸ਼ਤਾਂ ਬਾਰੇ। We're continuing our discussion on God's covenant. ਔਰ ਲਗਾਤਾਰ ਅਸੀਂ ਜੋ ਕਿ ਪ੍ਰਭੂ ਨੇ ਪ੍ਰਤਿਗਿਆ ਕੀਤੀ ਹੈ ਉਹਦੇ ਬਾਰੇ ਵੱਖਰੇ ਤਰੀਕੇ ਨਾਲ ਸੋਚ ਰਹੇ ਹਾਂ। So Sunday's lesson, it's really focusing on Israel and God choosing them. ਔਰ ਜਿਹੜਾ ਇਤਵਾਰ ਦਾ ਸਬਕ ਹੈ ਉਹ 'ਚ ਦੇਖ ਰਹੇ ਹਾਂ ਕਿ ਇਸਰਾਈਲ ਜਿਹੜੇ ਸੀ ਉਹਨਾਂ ਦੇ ਨਾਲ ਕਿ ਉਹ ਵੀ ਚੁਣੀ ਹੋਈ ਇੱਕ ਔਲਾਦ ਸੀ ਅਬਰਾਹਮ ਦੀ। And there's no doubt about it. God did choose them. ਔਰ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪ੍ਰਭੂ ਨੇ ਖੁਦ ਕਿਹਾ ਕਿ ਮੈਂ ਤੁਹਾਨੂੰ ਚੁਣ ਲਿਆ ਹੈ। That's why they're called the chosen people. ਔਰ ਇਸੇ ਕਰਕੇ ਉਹਨਾਂ ਲਿਖਿਆ ਗਿਆ ਕਿ ਚੁਣੇ ਹੋਏ ਲੋਕ। Look at Deuteronomy 7. ਔਰ ਵਿਵਸਥਾ ਸਾਰ ਦੇ ਵਿੱਚ ਜੋ ਬਾਈਬਲ ਦੇ ਵਿੱਚ ਪੁਸਤਕ ਹੈ ਉਹਦੇ ਅਧਿਆਇ ਦੇ ਵਿੱਚ ਤੁਸੀਂ ਪੜ੍ਹੋ। It says that God chose them. ਉੱਥੇ ਲਿਖਿਆ ਕਿ ਪ੍ਰਭੂ ਨੇ ਇਸਰਾਇਲ ਨੂੰ ਚੁਣਿਆ। It says that they were special. ਔਰ ਇਹ ਪ੍ਰਭੂ ਲਈ ਇੱਕ ਖਾਸ ਲੋਕ ਸਨ। They were more special than any other nation. ਔਰ ਦੂਸਰੀਆਂ ਕੌਮਾਂ ਨਾਲੋਂ ਵੱਧ ਕੇ ਇਸ ਕੌਮ ਨੂੰ ਖਾਸ ਚੁਣਿਆ। So the question is why? Why did God choose them? ਔਰ ਫਿਰ ਸਵਾਲ ਇਹ ਪ੍ਰਸ਼ਨ ਇਹ ਉੱਠਦਾ ਹੈ ਕਿ ਖੁਦਾ ਨੇ ਇਹਨਾਂ ਨੂੰ ਕਿਉਂ ਚੁਣਿਆ। So there's two things we can learn from this. ਔਰ ਇਹ 'ਚੋਂ ਦੋ ਗੱਲਾਂ ਸਿੱਖ ਸਕਦੇ ਹਾਂ। One, God did not choose them because there was anything particularly special about them. ਔਰ ਪ੍ਰਭੂ ਨੇ ਉਹਨਾਂ ਨੂੰ ਇਸ ਲਈ ਨਹੀਂ ਚੁਣਿਆ ਕਿ ਉਹ ਇੱਕ ਖਾਸ ਤਰ੍ਹਾਂ ਦੇ ਲੋਕ ਸੀ ਦੂਜੀਆਂ ਕੌਮਾਂ ਨਾਲੋਂ। They weren't a great nation. ਔਰ ਉਹ ਕੋਈ ਫਿਰ ਉਹ ਬਹੁਤੀ ਵੱਡੀ ਕੌਮ ਵੀ ਨਹੀਂ ਸੀ। In fact, you can see the lesson talks about all the other nations that were more advanced than them. ਔਰ ਜਦੋਂ ਤੁਸੀਂ ਇਹਦੇ ਵਿੱਚ ਦੇਖੋਗੇ ਤੇ ਜਿਹੜੀਆਂ ਦੂਸਰੀਆਂ ਕੌਮਾਂ ਸੀ ਉਹਨਾਂ ਦੇ ਚਾਰੇ ਪਾਸੇ ਉਹ ਕੋਈਆਂ ਗੱਲਾਂ ਦੇ ਵਿੱਚ ਅੱਗੇ ਵਧੀਆਂ ਹੋਈਆਂ ਸਨ। So what does this tell us? ਔਰ ਇਹਦਾ ਫਿਰ ਸਾਨੂੰ ਕੀ ਸਬਕ ਮਿਲਦਾ ਹੈ? It tells us that God's love for us, God choosing us, has nothing to do with us. ਔਰ ਇਹ ਤੋਂ ਸਬਕ ਮਿਲਦਾ ਹੈ ਕਿ ਪ੍ਰਭੂ ਸਾਨੂੰ ਖੁਦ ਚੁਣ ਲੈਂਦਾ ਹੈ ਜਿਹਦੇ ਵਿੱਚ ਕੋਈ ਸਾਡੀ ਕੋਈ ਖੂਬੀ ਨਹੀਂ ਹੈ ਸਾਡੇ। No, God just chose them and loved them because he decided to. ਔਰ ਪ੍ਰਭੂ ਨੇ ਉਹਨਾਂ ਨੂੰ ਚੁਣ ਵੀ ਲਿਆ, ਉਹਨਾਂ ਨੂੰ ਪਿਆਰ ਵੀ ਕੀਤਾ ਕਿਉਂਕਿ ਇਹ ਪ੍ਰਭੂ ਦੇ ਦਿਲ ਦੀ ਇੱਕ ਖਾਸ ਚੀਜ਼। Yeah, it was a choice. ਔਰ ਇਹ ਪ੍ਰਭੂ ਯਿਸੂ ਮਸੀਹ ਨੇ ਖੁਦ ਫੈਸਲਾ ਕੀਤਾ ਸੀ। Now this is really an extremely comforting idea. ਔਰ ਇਹ ਜਿਸ ਤੋਂ ਇਹ ਜੋ ਖਿਆਲ ਪੇਸ਼ ਕੀਤਾ ਗਿਆ ਇਹਦੇ ਨਾਲ ਬਹੁਤ ਦਿਲਾਂ ਨੂੰ ਤਸੱਲੀ ਮਿਲਦੀ ਹੈ। Most of the time on this earth we have to earn things, right? ਔਰ ਬਹੁਤ ਵਾਰੀ ਇਸ ਦੁਨੀਆ ਦੇ ਵਿੱਚ ਜੋ ਕੁਝ ਵੀ ਹੈ ਸਾਨੂੰ ਉਹਦੀ ਕਮਾਈ ਕਰਨੀ ਪੈਂਦੀ ਹੈ ਹਾਸਲ ਕਰਨ ਲਈ। And how do we earn things? ਔਰ ਫਿਰ ਕਿੱਦਾਂ ਅਸੀਂ ਉਹਨਾਂ ਨੂੰ ਕਮਾਈ ਕਰਕੇ ਲੈਂਦੇ ਹਾਂ? Well, we have to accomplish. ਔਰ ਉਹਦੇ ਵਾਸਤੇ ਸਾਨੂੰ ਉਹ ਚੀਜ਼ਾਂ ਕਾਇਮ ਕਰਨੀਆਂ ਪੈਂਦੀਆਂ। Right? We have to accomplish, we have to achieve, we have to succeed. ਔਰ ਫਿਰ ਉਹਦੇ ਤੇ ਸਾਨੂੰ ਕੰਮ ਕਰਨਾ ਪਏਗਾ, ਫਿਰ ਉਹਦੇ ਸਾਨੂੰ ਕਾਮਯਾਬੀ ਲੈਣੀ ਪਏਗੀ। These are the people that are remembered. These are the people that are respected and loved. ਔਰ ਇਦਾਂ ਦੇ ਲੋਕ ਜਿਹੜੇ ਹੁੰਦੇ ਨੇ ਉਹ ਦੁਨੀਆ ਵੀ ਉਹਨਾਂ ਨੂੰ ਪਿਆਰ ਕਰਦੀ ਆ, ਫਿਰ ਉਹਨਾਂ ਨੂੰ ਮੁਹੱਬਤ ਵੀ ਕਰਦੀ ਆ। If we don't do these things, we just kind of live our lives and then we die and we just kind of our memory. ਔਰ ਅਗਰ ਅਸੀਂ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ, ਮਿਹਨਤ ਕਰਦੇ, ਪੈਸਾ ਧੇਲਾ ਕਮਾਉਂਦੇ, ਚੀਜ਼ਾਂ ਇਕੱਠੀਆਂ ਕਰਦੇ ਔਰ ਇਹ ਵੀ ਨਾ ਕਰੀਏ ਤੇ ਫਿਰ ਜਦੋਂ ਮੌਤ ਆਉਂਦੀ ਆ ਬਸ ਕੋਈ ਨਹੀਂ ਯਾਦ ਕਰਦਾ। But with God, we don't have to win. We don't have to succeed. We don't have to achieve to get him to love us. ਔਰ ਸਾਨੂੰ ਕੁਛ ਦੇਣਾ ਨਹੀਂ ਸੀ ਪਿਆ ਜਾਂ ਇਸਰਾਇਲ ਨੂੰ ਕੁਛ ਨਹੀਂ ਦੇਣਾ ਪਿਆ ਪ੍ਰਭੂ ਨੂੰ ਕਿ ਉਹ ਉਹਨਾਂ ਨੂੰ ਪਿਆਰ ਕਰੇ। He just does. ਉਹ ਸਿਰਫ ਪਿਆਰ ਹੀ ਸਾਨੂੰ ਕਰਦਾ ਹੈ। Now, the Bible does mention, though, one specific reason why God chose them. ਔਰ ਇੱਕ ਕਾਰਨ ਜ਼ਰੂਰ ਦੱਸਿਆ ਹੈ ਕਿ ਪ੍ਰਭੂ ਨੇ ਕਿਉਂ ਇਸਰਾਇਲੀਆਂ ਨੂੰ ਚੁਣਿਆ। But it probably isn't what you think. ਔਰ ਇਹ ਹੋ ਸਕਦਾ ਤੁਹਾਡੇ ਦਿਲ ਵਿੱਚ ਵੀ ਵਿਚਾਰ ਇਹ ਹੋਵੇ। The Bible actually says that God chose them because they were so difficult. ਔਰ ਇਹ ਬਾਈਬਲ ਦੱਸਦੀ ਹੈ ਕਿ ਪ੍ਰਭੂ ਨੇ ਇਸਰਾਇਲ ਨੂੰ ਇਸ ਲਈ ਚੁਣ ਲਿਆ ਕਿਉਂਕਿ ਉਹ ਬੜੇ ਉਹਨਾਂ ਦੇ ਨਾਲ ਵਰਤਾਵਾ ਕਰਨਾ ਬੜਾ ਔਖਾ ਸੀ। Now my dad, he's laughing, but he knows that's true, right, Dad? ਔਰ ਮੈਂ ਜ਼ਰੂਰ ਇਸ ਗੱਲ ਨੂੰ ਸੁਣ ਕੇ ਹੱਸਿਆ ਪਰ ਇਹ ਹਕੀਕਤ ਹੈ। The Bible says that above all the other nations, you were the most stubborn, the most difficult to deal with. ਔਰ ਪ੍ਰਭੂ ਨੇ ਖੁਦ ਕਿਹਾ ਕਿ ਦੂਸਰੀਆਂ ਕੰਮਾਂ ਤੋਂ ਇਲਾਵਾ ਤੁਸੀਂ ਬਹੁਤ ਹੀ ਜ਼ਿਆਦਾ ਗਰਦਨ ਕਾਸੀ ਬੜੇ ਆਕੜ 'ਚ ਫਿਰਦੇ ਸੀ। But I think this is kind of what God does, right? He takes the most difficult people and he changes them. ਔਰ ਦੇਖੋ ਇਸ ਤਰ੍ਹਾਂ ਹੀ ਪ੍ਰਭੂ ਜਿਹੜਾ ਹੈ
ਉਹ ਆਪਣੇ ਪਿਆਰ ਦੇ ਵਿੱਚ ਜਦੋਂ ਕਿਸੇ ਨੂੰ ਲਪੇਟਦਾ ਹੈ ਤਾਂ ਉਹ ਕਿੰਨੇ ਵੀ ਮੁਸ਼ਕਲ ਨਾ ਹੋਣ ਜਾਂ ਕਠਿਨ ਨਾ ਲੋਕ ਹੋਣ, ਪ੍ਰਭੂ ਫਿਰ ਵੀ ਆਪਣੇ ਪਿਆਰ ਦੇ ਨਾਲ ਉਹਨਾਂ ਨੂੰ ਕਾਬੂ ਕਰਦਾ ਹੈ। Yeah, if you look at it, we have Israel. ਔਰ ਫਿਰ ਤੁਸੀਂ ਉਦਾਹਰਣ ਦੇ ਤੌਰ ਤੇ ਦੇਖੋ ਕਿ ਫਿਰ ਇਸਰਾਇਲ ਦੀ ਜਦੋਂ ਗੱਲ ਕਰੀਏ, In the New Testament, we have Paul. ਔਰ ਨਵੇਂ ਐਡ ਦੇ ਵਿੱਚ, ਨਵੇਂ ਨੇਮ ਦੇ ਵਿੱਚ ਇੱਕ ਪਲੂਸ ਹੋਇਆ ਹੈ, ਸੰਤ ਪਲੂਸ। We had some of the disciples were like Matthew. ਔਰ ਫਿਰ ਅਸੀਂ ਪ੍ਰਭੂ ਨੇ ਜਿਹੜੇ ਸ਼ਾਗਿਰਦ ਚੁਣੇ, ਜਿੱਦਾਂ ਮਤੀ ਸੀ ਜਿਹੜਾ ਇੱਕ ਦਾਸ ਉਹਨਾਂ ਦਾ। We even had 2 disciples that were brothers that Jesus referred to as the sons of thunder because they were so angry and violent. ਔਰ ਫਿਰ ਪ੍ਰਭੂ ਨੇ 2 ਸਕੇ ਭਰਾ ਚੁਣੇ ਜਿਨ੍ਹਾਂ ਨੂੰ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਇਹ ਤੇ ਗਰਜਣ ਵਾਲੇ ਬੇਟੇ ਨੇ, ਇਹ ਗਰਜਦੇ ਪੁੱਤ ਨੇ, ਕਿਉਂਕਿ ਉਹ ਬੜੇ ਗੁੱਸੇ ਵਾਲੇ ਦੋਨੋਂ ਭਰਾ ਸਨ। I think God chooses certain people honestly just so that he can show off how wonderful he is. ਔਰ ਪ੍ਰਭੂ ਕਦੇ ਕਦੇ ਇਸ ਤਰ੍ਹਾਂ ਵੀ ਜਿਹੜੇ ਕਠਿਨ ਲੋਕ ਆ ਉਹਨਾਂ ਨੂੰ ਇਸ ਲਈ ਚੁਣਦਾ ਕਿ ਉਹ ਦੱਸ ਸਕੇ ਕਿ ਪ੍ਰਭੂ ਇਨਸਾਨਾਂ ਨਾਲੋਂ ਕਿਸ ਤਰ੍ਹਾਂ ਅਲੱਗ ਹੈ, ਕਿਸ ਤਰ੍ਹਾਂ ਹਰ ਇੱਕ ਨੂੰ ਪਿਆਰ ਕਰਦਾ ਹੈ। And then he sends these transformed, difficult people out into the world. ਔਰ ਫਿਰ ਜਦੋਂ ਇੱਦਾਂ ਦੇ ਲੋਕਾਂ ਨੂੰ, ਕਠਿਨ ਲੋਕਾਂ ਨੂੰ ਵੀ ਜਦੋਂ ਪ੍ਰਭੂ ਚੁਣ ਲੈਂਦਾ ਹੈ ਆਪਣੇ ਪਿਆਰ ਦੀ ਵਜ੍ਹਾ ਨਾਲ, ਚੁਣ ਕੇ ਫਿਰ ਉਹ ਉਹਨਾਂ ਨੂੰ ਕੁਝ ਕੰਮ ਦਿੰਦਾ ਦੁਨੀਆ ਵਿੱਚ ਕਰਨ ਵਾਸਤੇ। And then people say, if God can do that for them or for him, he can do that for me. ਔਰ ਇਸ ਤੋਂ ਲੋਕ ਸਬਕ ਸਿੱਖ ਲੈਂਦੇ ਨੇ ਕਿ ਅਗਰ ਪ੍ਰਭੂ ਇਹੋ ਜਿਹੇ ਬੁਰੇ ਆਦਮੀ ਨੂੰ ਜਾਂ ਬੁਰੇ ਇਸਤਰੀ ਨੂੰ ਚੁਣ ਕੇ ਤੇ ਇੱਦਾਂ ਦਾ ਉਹਨਾਂ ਦਾ ਸੁਭਾਅ ਬਦਲ ਦਿੰਦਾ ਹੈ ਤੇ ਉਹ ਮੇਰੇ ਨਾਲ ਵੀ ਇੱਦਾਂ ਕਰ ਸਕਦਾ ਹੈ। So if God can save Israel, he can save me, he can save my dad, and he certainly can save you. ਔਰ ਫਿਰ ਅਸੀਂ ਦੇਖਦੇ ਹਾਂ ਕਿ ਜੇ ਪ੍ਰਭੂ ਇਸਰਾਇਲ ਨੂੰ ਇੰਨੀ ਬਰਕਤ ਦੇ ਰਿਹਾ ਹੈ ਤੇ ਫਿਰ ਪ੍ਰਭੂ ਤੁਹਾਨੂੰ ਵੀ ਚੁਣ ਸਕਦਾ ਹੈ, ਜਿਸ ਤਰ੍ਹਾਂ ਕਿ ਮੈਨੂੰ ਵੀ ਪ੍ਰਭੂ ਨੇ ਕਿਰਪਾ ਦੇ ਨਾਲ ਚੁਣਿਆ ਔਰ ਜੇਮਸ ਨੂੰ ਵੀ। And no matter what you have done or what you haven't done with your life, don't ever question whether God loves you. ਔਰ ਫਿਰ ਤੁਹਾਡੇ ਦਿਲ ਵਿੱਚ ਕਦੇ ਵੀ ਇਦਾਂ ਦਾ ਖਿਆਲ ਨਹੀਂ ਹੋਣਾ ਚਾਹੀਦਾ ਕਿ ਅਗਰ ਤੁਸੀਂ ਕੋਈ ਬੁਰਾ ਕੰਮ ਕਰ ਲਿਆ ਹੈ ਜਾਂ ਤੁਸੀਂ ਬਹੁਤ ਕਠਿਨ ਮਨੁੱਖ ਜਾਂ ਇਸਤਰੀ ਹੋ ਕਿ ਤੁਹਾਨੂੰ ਪ੍ਰਭੂ ਪਿਆਰ ਨਹੀਂ ਕਰਦਾ, ਕਦੇ ਇਦਾਂ ਨਾ ਸੋਚੋ। Okay, so here we're looking at where God promised them the promised land. ਔਰ ਫਿਰ ਅਸੀਂ ਦੇਖਦੇ ਹਾਂ ਕਿ ਪ੍ਰਭੂ ਨੇ ਇਸਰਾਇਲ ਨੂੰ ਚੁਣ ਕੇ ਤੇ ਉਹਨਾਂ ਨੂੰ ਇੱਕ ਵਾਅਦਾ ਦਿੱਤਾ, ਇੱਕ ਉਹਨਾਂ ਨਾਲ ਪ੍ਰਣ ਕੀਤਾ ਕਿ ਮੈਂ ਤੁਹਾਨੂੰ ਇੱਕ ਬਹੁਤ ਖੂਬਸੂਰਤ ਧਰਤੀ ਦੇਵਾਂਗਾ। Now there's 2 things that we can learn from this lesson. ਔਰ ਇਹਦੇ ਵਿੱਚੋਂ ਵੀ ਅਸੀਂ 2 ਤਰ੍ਹਾਂ ਦੇ ਸਬਕ ਜਿਹੜੇ ਸਿੱਖ ਸਕਦੇ ਹਾਂ। First is that this promise wasn't fulfilled until 400 years after God made it. ਔਰ ਇਹ ਚੋਂ ਅਸੀਂ ਇੱਕ ਸਿੱਖਦੇ ਹਾਂ ਕਿ ਜੋ ਕਿ ਪ੍ਰਭੂ ਨੇ ਇਸਰਾਇਲ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਮੈਂ ਰਹਿਣ ਵਾਸਤੇ ਇੱਕ ਜ਼ਮੀਨ ਦਿਆਂਗਾ ਜਾਂ ਧਰਤੀ ਦਿਆਂਗਾ, ਤੇ ਉਹ ਇੱਕਦਮ ਪੂਰੀ ਨਹੀਂ ਹੋਈ। ਘੱਟੋ ਘੱਟ 400 ਸਾਲ ਦੇ ਬਾਅਦ ਇਹ ਜੋ ਪ੍ਰਭੂ ਨੇ ਪ੍ਰਤਿਗਿਆ ਕੀਤੀ ਸੀ ਉਹ ਪੂਰੀ ਹੋਈ। So the point is, just be patient and have faith. When God promises you something, it will come to pass. ਔਰ ਇਸ ਦਾ ਅਰਥ ਇਹ ਹੋਇਆ ਕਿ ਅਗਰ ਦੇਰ ਵੀ ਲੱਗਦੀ ਆ ਤੇ ਹੌਸਲਾ ਰੱਖੋ ਔਰ ਬਹੁਤ ਤਸੱਲੀ ਦੇ ਨਾਲ ਇੰਤਜ਼ਾਰ ਕਰੋ, ਕਿਉਂਕਿ ਪ੍ਰਭੂ ਜੋ ਕਹਿੰਦਾ ਹੈ ਉਹ ਜ਼ਰੂਰ ਕਰੇਗਾ। ਔਰ ਜੇ ਤੁਹਾਨੂੰ ਦੇਰ ਹੁੰਦੀ ਆਪਣੀ ਸੋਚ ਦੇ ਵਿੱਚ ਤੇ ਕਦੇ ਤੋਂ ਘਬਰਾਓ ਨਾ। Yeah, if you think about Israel, look at how long they were waiting for the Messiah. ਔਰ ਫਿਰ ਇਸ ਕਰਕੇ ਜੋ ਤੁਸੀਂ ਇਸਰਾਇਲ ਦੀ ਗੱਲ ਕਰੋ ਤਾਂ ਉਹਨਾਂ ਨੂੰ ਕਿੰਨੀ ਦੇਰ ਲੱਗੀ ਕਿ ਉਹਨਾਂ ਨੂੰ ਇੱਕ ਨਜਾਤ ਦੇਹਿੰਦਾ ਦੀ ਜ਼ਰੂਰਤ ਸੀ, ਮੁਕਤੀ ਦਾਤੇ ਦੀ ਜ਼ਰੂਰਤ ਸੀ। If you really think about it, the Messiah was promised to Adam and Eve. ਔਰ ਅਗਰ ਤੁਸੀਂ ਹਕੀਕਤ ਵਿੱਚ ਦੇਖੋ ਤੇ ਮਸੀਹ ਦੇ ਨਾਲ ਉਹਦਾ ਆਉਣ ਦਾ ਤੇ ਸ਼ੁਰੂ ਵਿੱਚ ਬਾਬੇ ਆਦਮ ਤੇ ਹਵਾ ਨੂੰ ਵੀ ਪ੍ਰੋਮਿਸ ਕੀਤਾ ਸੀ। And most scholars believe that was around 4000 BC. ਔਰ ਜਿਹਦੇ 'ਚ ਆਮ ਤੌਰ ਤੇ ਲੋਕ ਜਿਹੜੇ ਨੇ ਉਹ ਵਿਦਵਾਨ ਸੋਚਦੇ ਨੇ ਕਿ ਵਾਅਦਾ ਜਿਹੜਾ ਸੀ, ਪਹਿਲਾ ਵਾਅਦਾ ਜੋ ਆਦਮ ਤੇ ਹਵਾ ਨਾਲ ਹੋਇਆ, ਕੋਈ 4000 BC ਦੇ ਵਿੱਚ ਹੋਇਆ। Can you imagine waiting 4000 years for a promise to come true? ਕੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ 4000 ਸਾਲ ਇੰਤਜ਼ਾਰ ਕਰਨੀ ਕਿ ਮਸੀਹਾ ਆਏਗਾ? But the Bible says in the New Testament, when the fullness of time had come, God sent his son. ਔਰ ਫਿਰ ਨਵੇਂ ਨਿਯਮ ਦੇ ਵਿੱਚ ਸਾਨੂੰ ਪਤਾ ਚੱਲਦਾ ਹੈ, ਲਿਖਿਆ ਹੈ ਕਿ ਜਦੋਂ ਉਹ ਪ੍ਰਤਿਗਿਆ ਕੀਤਾ ਹੋਇਆ ਸਮਾਂ ਜਦੋਂ ਆ ਗਿਆ ਤਾਂ ਉਸੇ ਵੇਲੇ ਹੀ
ਪ੍ਰਭੂ ਨੇ ਆਪਣੇ ਪਿਆਰੇ ਪੁੱਤਰ ਪ੍ਰਭੂ ਯਿਸੂ ਮਸੀਹ ਨੂੰ ਇਸ ਦੁਨੀਆ ਤੇ ਘੱਲ ਦਿੱਤਾ। Now, the second thing we can learn is that God's promises are conditional. ਔਰ ਫਿਰ ਅਸੀਂ ਇਹ ਵੀ ਕਹਿੰਦੇ ਆ ਕਿ ਜਦੋਂ ਪ੍ਰਭੂ ਕੋਈ ਪ੍ਰਤਿੱਗਿਆ ਸਾਡੇ ਨਾਲ ਕਰਦਾ ਹੈ ਤੇ ਉਹਦੇ ਨਾਲ ਕੋਈ ਉਹਨਾਂ ਦੀ ਸ਼ਰਤ ਵੀ ਹੁੰਦੀ ਆ। In order for people to experience the promise, they have to do something. ਔਰ ਇਹਦੇ ਨਾਲ ਕਿ ਲੋਕਾਂ ਦੀ ਜ਼ਿੰਦਗੀ 'ਚ ਜੋ ਪ੍ਰਭੂ ਪ੍ਰੋਮਿਸ ਕਰਦਾ ਹੈ ਉਹਨੂੰ ਪੂਰਾ ਹੁੰਦਿਆਂ ਦੇਖਣ ਤੇ ਉਹਦਾ ਆਨੰਦ ਮਾਣਨ ਤੇ ਉਹਨਾਂ ਨੂੰ ਵੀ ਕੁਝ ਕਰਨਾ ਪਏਗਾ ਜੋ ਕਿ ਪ੍ਰਭੂ ਕਹਿੰਦਾ ਹੈ। So, for instance, God promised to save Noah. ਔਰ ਸਾਡੇ ਕੋਲ ਇੱਕ ਉਦਾਹਰਣ ਮਿਲਦੀ ਆ ਕਿ ਪ੍ਰਭੂ ਨੇ ਨੂਹ ਨਾਲ ਇੱਕ ਪ੍ਰਤਿੱਗਿਆ ਕੀਤੀ ਸੀ ਕਿ ਤੈਨੂੰ ਤੇ ਤੇਰੇ ਟੱਬਰ ਨੂੰ ਬਚਾ ਲਾਂਗਾ। But in order for this promise to come true, Noah had to build the ark and he had to get into the ark. ਔਰ ਇਸ ਜੋ ਨੂਹ ਦੇ ਨਾਲ ਪ੍ਰਤਿੱਗਿਆ ਕੀਤੀ ਗਈ ਤੇ ਉਹਨੂੰ ਨੂਹ ਨੂੰ ਕਰਨਾ ਪਿਆ ਕਿਉਂਕਿ ਉਹਨੂੰ ਕਿਸ਼ਤੀ ਬਣਾਉਣੀ ਪਈ ਔਰ ਨਾਲ ਹੀ ਪ੍ਰਭੂ ਦਾ ਪ੍ਰਚਾਰ ਵੀ ਕਰਨਾ ਪਿਆ। So the takeaway lesson from this is don't miss out on God's promises because you refuse to do your part. ਔਰ ਇਸ ਕਰਕੇ ਕਦੇ ਵੀ ਇਹ ਵੀ ਨਹੀਂ ਸੋਚਣਾ ਕਿ ਤੁਸੀਂ ਜਿਹੜਾ ਤੁਹਾਡੀ ਜ਼ਿੰਦਗੀ 'ਚ ਜੋ ਪ੍ਰਭੂ ਨੇ ਪ੍ਰੋਮਿਸ ਕੀਤਾ ਹੈ ਉਹ ਤੁਸੀਂ ਕੋਈ ਗਲਤੀ ਕਰ ਲਿਆ ਤੇ ਇਸ ਕਰਕੇ ਪੂਰਾ ਨਹੀਂ ਹੋਇਆ। Okay, so this part of the lesson focuses in on the fact that Israel blew it. They didn't obey. ਔਰ ਫਿਰ ਅਸੀਂ ਦੇਖਦੇ ਹਾਂ ਕਿ ਇਹਦੇ ਵਿੱਚ ਇੱਕ ਲੈਸਨ ਮਿਲਦਾ ਹੈ ਅੱਜ ਦਾ ਕਿ ਜੋ ਪ੍ਰਤਿੱਗਿਆ ਕੀਤੀ ਸੀ ਇਸਰਾਇਲ ਦੇ ਨਾਲ ਇਸਰਾਇਲੀਆਂ ਨੇ ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ ਉਸ ਪ੍ਰਤਿੱਗਿਆ ਦੀ। But what we see here is that when we disobey, when Israel disobeyed, it really hurt God. ਔਰ ਜਦੋਂ ਦੇਖਦੇ ਹਾਂ ਕਿ ਜਦੋਂ ਇਸਰਾਇਲ ਪ੍ਰਭੂ ਦੇ ਪ੍ਰਤਿੱਗਿਆ ਕੀਤੇ ਹੋਏ ਕਹਿਣੇ ਤੇ ਨਹੀਂ ਸੀ ਚੱਲਦੀ ਤੇ ਪ੍ਰਭੂ ਦੇ ਦਿਲ ਦੇ ਉੱਤੇ ਸੱਟ ਲੱਗਦੀ ਸੀ। You know, when two people come together to start a business. ਔਰ ਮਿਸਾਲ ਦੇ ਤੌਰ ਤੇ ਜਦੋਂ ਦੋ ਜਿਹੜੇ ਪਾਰਟੀਆਂ ਨੇ ਉਹ ਆਣ ਕੇ ਵਾਅਦਾ ਕਰਦੀਆਂ ਜਾਂ ਆਪਣਾ ਕੋਈ ਵਪਾਰ ਕਰਨਾ ਚਾਹੁੰਦੀਆਂ ਨੇ। That relationship isn't close. They don't care about each other. They just want to make money. ਔਰ ਉਹਦੇ ਵਿੱਚ ਉਹਨਾਂ ਦਾ ਜਿਹੜਾ ਮੂਲ ਮੁੱਦਾ ਹੈ ਬਿਜ਼ਨਸ ਕਰਨਾ ਉਹ ਤੇ ਪੈਸੇ ਕਮਾਉਣ ਦਾ ਪਰ ਉਹਨਾਂ ਦੀ ਇੱਕ ਦੂਜੇ ਨਾਲ ਕੋਈ ਪਰਵਾਹ ਨਹੀਂ ਹੁੰਦੀ ਪਰ ਉਹਨਾਂ ਦਾ ਮੁੱਦਾ ਜਿਹੜਾ ਹੈ ਜਾਂ ਜੋ ਵੀ ਉਹਨਾਂ ਦਾ ਮਕਸਦ ਸੀ ਉਹ ਤੇ ਪੈਸਾ ਕਮਾਉਣ ਦਾ ਸੀ। If one of the partners decides to leave, the other partner doesn't care. They just get a new partner. ਔਰ ਜੇ ਉਹਨਾਂ ਵਿੱਚੋਂ ਇੱਕ ਜਿਹੜਾ ਬੰਦਾ ਜਿਹੜਾ ਉਹ ਕਹੇ ਵੀ ਮੈਂ ਤੇਰੇ ਨਾਲ ਬਿਜ਼ਨਸ ਨਹੀਂ ਕਰਨਾ ਤੇ ਉਹ ਕਹਿੰਦਾ ਕੋਈ ਗੱਲ ਨਹੀਂ ਮੈਂ ਕੋਈ ਹੋਰ ਲੱਭ ਲਾਂਗਾ। It's like a machine where all the parts are exchangeable. You can pull one out and put a new one in and keep on moving. ਇਹ ਬਿਲਕੁਲ ਇੱਕ ਜਿਹੜਾ ਮਸ਼ੀਨ ਹੁੰਦੀ ਆ ਉਹਦੇ ਚੋਂ ਇੱਕ ਜੇ ਪੁਰਜਾ ਖਰਾਬ ਹੋ ਜਾਂਦਾ ਤਾਂ ਉਹਨੂੰ ਕੱਢ ਕੇ ਬਾਹਰ ਮਾਰ ਦਿਓ ਤੇ ਉਹਦੀ ਜਗ੍ਹਾ ਹੋਰ ਪੁਰਜਾ ਪਾ ਲਓ। But with God, it's not so. With God, His relationship with us is intimate. ਲੇਕਿਨ ਇਸ ਤਰ੍ਹਾਂ ਪ੍ਰਭੂ ਸਾਡੇ ਨਾਲ ਨਹੀਂ ਏਦਾਂ ਕਰਦਾ ਜੋ ਉਹਦਾ ਵਾਅਦਾ ਹੈ ਉਹ ਪੱਕਾ ਹੁੰਦਾ ਹੈ। We cannot be replaced in God's heart. ਔਰ ਪ੍ਰਭੂ ਦੇ ਦਿਲ ਵਿੱਚ ਜਦੋਂ ਅਸੀਂ ਜਗ੍ਹਾ ਕਰ ਲੈਂਦੇ ਹਾਂ ਤੇ ਪ੍ਰਭੂ ਫਿਰ ਉਹ ਸਾਨੂੰ ਆਪਣੇ ਦਿਲ ਚੋਂ ਭੁੱਲਦਾ ਨਹੀਂ। What we see is that God looked inside of Israel and he found a few people that were still faithful. ਉਹਦੇ 'ਚ ਦੇਖਦੇ ਹਾਂ ਕਿ ਇਸਰਾਇਲ ਦੀ ਕੌਮ ਦੇ ਵਿੱਚੋਂ ਜਦੋਂ ਪ੍ਰਭੂ ਨੇ ਕੌਮ ਦੇ ਉੱਤੇ ਨਜ਼ਰ ਮਾਰੀ ਇਸਰਾਇਲ ਨਜ਼ਰ ਦੇ ਉੱਤੇ ਤੇ ਉਹਨਾਂ ਦੇਖਿਆ ਕਿ ਇਸ ਕੌਮ ਦੇ ਵਿੱਚੋਂ ਥੋੜ੍ਹੇ ਬਹੁਤੇ ਲੋਕ ਹੈ ਨੇ ਜੋ ਕਿ ਪ੍ਰਭੂ ਦੀ ਪ੍ਰਤਿੱਗਿਆ ਦੇ ਉੱਤੇ ਚੱਲਦੇ ਪਏ ਨੇ। Yeah, see, Israel as a nation failed, but everybody didn't fail. ਉੱਥੇ ਅਗਰ ਜੋ ਪ੍ਰਭੂ ਦੇ ਹੁਕਮਾਂ ਤੋਂ ਟਲੀ ਔਰ ਪ੍ਰਭੂ ਦੇ ਜਿਹੜੇ ਵਚਨ ਸੀ ਉਹਨਾਂ ਨੂੰ ਪੂਰਾ ਨਹੀਂ ਸੀ ਕਰਦੀ ਤੇ ਇੱਕ ਉਹ ਕੌਮ ਜਿਹੜੀ ਪੂਰੀ ਦੀ ਪੂਰੀ ਨਹੀਂ ਸੀ ਐਜ਼ ਏ ਕੌਮ ਇਕੱਠੇ ਹੋ ਕੇ ਨਹੀਂ ਪਰ ਉਹਨਾਂ ਦੇ ਵਿੱਚ ਫਿਰ ਵੀ ਉਸ ਕੌਮ ਦੇ ਵਿੱਚ ਕੁਝ ਲੋਕ ਜਿਹੜੇ ਸਨ ਜੋ ਕਿ ਪ੍ਰਭੂ ਦੀ ਪ੍ਰਤਿੱਗਿਆ ਦੇ ਉੱਤੇ ਅਟਲ ਸਨ। So God took that little group that still believed and he used them to continue to accomplish his end. ਔਰ ਉਸ ਕੌਮ ਦੇ ਵਿੱਚੋਂ ਫਿਰ ਵੀ ਉਹ ਲੋਕ ਜਿਹੜੇ ਸੀ ਪ੍ਰਭੂ ਨੇ ਥੋੜ੍ਹੇ ਜਿਹੇ ਲਏ ਔਰ ਜਿਹੜਾ ਪ੍ਰਭੂ ਨੇ ਪ੍ਰਤਿੱਗਿਆ ਕੀਤੀ ਹੋਈ ਸੀ ਕਿ ਮੈਂ ਇੱਦਾਂ ਕਰਾਂਗਾ ਤੇ ਪ੍ਰਭੂ ਨੇ ਉਹਨਾਂ ਨੂੰ ਫਿਰ ਵੀ ਬਰਕਤ ਦਿੰਦਾ ਰਿਹਾ ਤੇ ਆਪਣੀ ਸੱਚਾਈ ਨੂੰ ਕਾਇਮ ਰੱਖਿਆ। This part of the lesson explains to us that when God thinks about Israel, he's not necessarily thinking about just flesh and blood. ਔਰ ਇਹ 'ਚ ਅਸੀਂ ਦੇਖਦੇ ਹਾਂ ਕਿ ਪ੍ਰਭੂ ਜਦੋਂ ਇਸਰਾਇਲ ਦੇ ਵੱਲ ਦੇਖਦਾ ਤੇ ਉਹ ਸਿਰਫ ਉਹਨਾਂ ਦੇ ਜਿਸਮਾਂ ਵੱਲ ਜਾਂ ਉਹਨਾਂ ਦੇ ਸਰੀਰਾਂ ਵੱਲ ਨਹੀਂ ਸਿਰਫ ਦੇਖਦੇ। The Bible says that when we believe in Jesus Christ, we in fact become
descendants of Abraham. ਔਰ ਬਾਈਬਲ ਦੱਸਦੀ ਹੈ ਕਿ ਅਸੀਂ ਵੀ ਜਿਹੜੇ ਇਸਰਾਏਲੀ ਨਹੀਂ ਆ, ਜਦੋਂ ਪ੍ਰਭੂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਹਾਂ ਤੇ ਫਿਰ ਅਸੀਂ ਵੀ ਅਬਰਾਹਮ ਦੀ ਨਸਲ ਦੇ ਵਿੱਚ ਸ਼ਾਮਲ ਹੋ ਜਾਂਦੇ ਹਾਂ। So you see, the true Israel is a community of faith. It's not necessarily a community of genetics. ਔਰ ਇਹ ਇਸਰਾਇਲ ਦਾ ਜੋ ਅਰਥ ਹੈ ਉਸ ਦਾ ਮਤਲਬ ਇਹ ਹੈ ਕਿ ਉਹ ਲੋਕ ਜੋ ਕਿ ਪ੍ਰਭੂ ਨੂੰ ਪਿਆਰ ਕਰਦੇ ਨੇ, ਲੇਕਿਨ ਉਹ ਨਹੀਂ ਹੈ ਕਿ ਜਿਹੜੇ ਸਿਰਫ ਇੱਕ ਉਸ ਕੌਮ ਦੇ ਵਿੱਚ ਪੈਦਾ ਹੋਏ ਨੇ, ਨਾਮ ਦੇ ਨੇ, ਪਰ ਪ੍ਰਭੂ ਦੀ ਆਗਿਆ ਨੂੰ ਨਹੀਂ ਮੰਨਦੇ। So if you believe in Jesus Christ, you become a seed of Abraham. ਅਗਰ ਇਸੇ ਤਰੀਕੇ ਨਾਲ ਅਗਰ ਤੁਸੀਂ ਤੇ ਮੈਂ, ਜਿਸ ਤਰ੍ਹਾਂ ਅਸੀਂ ਰਲ ਕੇ ਪ੍ਰਭੂ ਦੇ ਵੱਲ ਵਿਸ਼ਵਾਸ ਕਰਦੇ ਹੋਏ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਹਾਂ ਤੇ ਅਸੀਂ ਵੀ ਇਸਰਾਇਲ ਕੌਮ ਦੇ ਵਿੱਚ ਗਿਣੇ ਜਾਂਦੇ ਹਾਂ। That means all of the promises to Abraham also belong to you. ਔਰ ਇਹਦਾ ਅਰਥ ਇਹ ਹੋਇਆ ਕਿ ਜੋ ਵੀ ਪ੍ਰਤਿਗਿਆ ਜਾਂ ਬਰਕਤ ਅਬਰਾਹਮ ਨੂੰ ਕਿਹਾ ਸੀ ਕਿ ਤੇਰੀ ਔਲਾਦ ਨੂੰ ਦੇਵਾਂਗਾ, ਤੇ ਜਦੋਂ ਅਸੀਂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਹੋਏ ਇਸਰਾਏਲੀ ਬਣ ਜਾਂਦੇ ਹਾਂ ਤੇ ਸਾਨੂੰ ਵੀ ਉਸੇ ਤਰੀਕੇ ਨਾਲ ਪ੍ਰਭੂ ਬਰਕਤ ਦੇਣਾ ਚਾਹੁੰਦਾ ਹੈ। So remember, if all the promises of Abraham belong to you, so do all of the obligations of the covenant. ਔਰ ਇਸ ਦਾ ਅਰਥ ਹੈ ਕਿ ਅਗਰ ਪ੍ਰਭੂ ਸਾਨੂੰ ਉਹੀ ਬਰਕਤਾਂ ਦੇਣਾ ਚਾਹੁੰਦਾ ਜੋ ਕਿ ਇਸਰਾਏਲ ਦੇ ਨਾਲ ਪ੍ਰਭੂ ਨੇ ਵਾਅਦਾ ਕੀਤਾ ਸੀ ਦੇਣ ਦੀਆਂ, ਇਸ ਦਾ ਅਰਥ ਹੋਇਆ ਕਿ ਜਦੋਂ ਅਸੀਂ ਵੀ ਮਸੀਹ ਦੇ ਵਿੱਚ ਹੋ ਕੇ ਇਸਰਾਏਲ ਦੇ ਕੌਮ 'ਚ ਸ਼ਾਮਲ ਹੁੰਦੇ ਹਾਂ ਕਿ ਸਾਨੂੰ ਵੀ ਸਾਡਾ ਵੀ ਫਰਜ਼ ਨੇ ਕਿ ਉਹ ਕੰਮ ਕਰੀਏ ਜੋ ਕਿ ਪ੍ਰਭੂ ਨੇ ਇਸਰਾਏਲ ਨੂੰ ਕਿਹਾ ਹੋਇਆ ਸੀ ਕਿ ਮੇਰੇ ਹੁਕਮਾਂ ਨੂੰ ਮੰਨੋ। So just like ethnic Israel, let us, spiritual Israel, go out and share God with the world. ਔਰ ਬਿਲਕੁਲ ਜਿਸ ਤਰ੍ਹਾਂ ਕਿ ਇੱਕ ਉਹ ਕੌਮ ਜਿਹੜੀ ਸੀ ਇਸਰਾਏਲ ਦੀ, ਉਹਨਾਂ ਦੇ ਵਿੱਚੋਂ ਕਈ ਲੋਕ ਜਿਹੜੇ ਅਸੀਂ ਉਹ ਚੁਣੇ ਗਏ ਤੇ ਉਹਨਾਂ ਨੂੰ ਵੀ ਇਹੀ ਗੱਲ ਕਹੀ ਗਈ ਕਿ ਤੁਹਾਨੂੰ ਬਰਕਤਾਂ ਮਿਲਣਗੀਆਂ ਔਰ ਮੇਰੇ ਆਗਿਆਕਾਰ ਰਹੋ। ਸੋ ਅਸੀਂ ਜੋ ਮਿਲਦੇ ਹਾਂ ਉਹਨਾਂ ਦੇ ਵਿੱਚ ਜਾ ਕੇ ਸਾਨੂੰ ਵੀ ਅਗਰ ਉਹ ਬਰਕਤਾਂ ਮਿਲਦੀਆਂ ਨੇ ਮਸੀਹ ਦੇ ਵਿੱਚ ਹੋ ਕੇ ਤੇ ਸਾਨੂੰ ਪ੍ਰਭੂ ਦੀਆਂ ਆਗਿਆ ਨੂੰ ਮੰਨਣੀਆਂ ਪੈਣੀਆਂ ਨੇ। Look at this quotation in closing. ਔਰ ਅੰਤ ਦੇ ਵਿੱਚ ਆ ਜੋ ਤਸਵੀਰ ਹੈ ਇਹਦੇ ਉੱਤੇ ਜੋ ਲਿਖਿਆ ਹੈ ਦੇਖੋ। It says, if we would come into possession of the heavenly inheritance. ਔਰ ਜਦੋਂ ਸਾਨੂੰ ਅਸਮਾਨ ਦੇ ਉੱਤੇ ਉਹੀ ਨਿਆ ਅਸਮਾਨ ਨਈ ਜ਼ਮੀਨ ਮਿਲੇਗੀ, ਅਗਰ ਉਹੀ ਸਾਨੂੰ ਸਾਡੇ ਲਈ ਤਿਆਰ ਨੇ, then as God's people we must be peculiar and holy. ਔਰ ਇਸੇ ਤਰੀਕੇ ਨਾਲ ਅਸੀਂ ਵੀ ਜਿਸ ਤਰ੍ਹਾਂ ਦਾ ਪ੍ਰਭੂ ਹੈ, ਅਸੀਂ ਵੀ ਪ੍ਰਭੂ ਦੇ ਵਿੱਚ ਹੋ ਕੇ ਇੱਕ ਪਾਕ ਪਵਿੱਤਰ ਨਸਲ ਜਿਹੜੀ ਆ ਹੋਣੀ ਚਾਹੀਦੀ ਆ। We must be different. ਔਰ ਅਸੀਂ ਪ੍ਰਭੂ ਦੇ ਵਿੱਚ ਹੋ ਕੇ ਪ੍ਰਭੂ ਯਿਸੂ ਮਸੀਹ ਦੇ ਵਿਸ਼ਵਾਸ ਕਰਦੇ ਹੋਏ ਸਾਨੂੰ ਦੂਸਰਿਆਂ ਨਾਲੋਂ ਸਾਡਾ ਜੀਵਨ ਅਲੱਗ ਹੋਣਾ ਚਾਹੀਦਾ ਹੈ। Like Israel, we must be different in the way we act, the way we talk, the way we dress, the way we eat. ਔਰ ਬਿਲਕੁਲ ਜਿਸ ਤਰ੍ਹਾਂ ਇਸਰਾਏਲ ਕੌਮ ਨੂੰ ਕਿਹਾ ਗਿਆ ਸੀ ਕਿ ਉਹਨਾਂ ਨੇ ਖਾਣਾ ਕੀ ਹੈ, ਉਹਨਾਂ ਦੇ ਜਿਹੜਾ ਲਿਬਾਸ ਹੈ ਉਹ ਕਿਸ ਤਰ੍ਹਾਂ ਦਾ ਹੋਏਗਾ, ਔਰ ਉਹਨਾਂ ਦੀਆਂ ਬਾਕੀ ਜਿਹੜੇ ਉਹਨਾਂ ਦੇ ਚਾਲ ਚੱਲਣ ਨੇ ਕਿੱਦਾਂ ਦੇ ਹੋਣਗੇ, ਸਾਨੂੰ ਵੀ ਉਹੀ ਗੱਲ ਪ੍ਰਭੂ ਕਹਿ ਰਿਹਾ ਹੈ ਕਿ ਸਾਡੇ ਚਾਲ ਚੱਲਣ, ਸਾਡਾ ਖਾਣਾ ਪੀਣਾ ਔਰ ਸਾਡਾ ਲਿਬਾਸ ਜਿਹੜਾ ਹੈ ਉਹ ਬਿਲਕੁਲ ਹੀ ਅਲੱਗ ਤਰ੍ਹਾਂ ਦਾ ਹੋਣਾ ਚਾਹੀਦਾ। Yeah, our music should be different. ਔਰ ਇਸ ਤੋਂ ਤੱਕ ਕਿ ਜਿਹੜੇ ਗੀਤ ਵਗੈਰਾ ਨੇ ਉਹ ਵੀ ਸਾਡੇ ਗਾਉਣੇ ਔਰ ਸੁਣਨੇ ਜਿਹੜੇ ਨੇ ਉਹ ਵੀ ਅਲੱਗ ਹੋਣੇ ਚਾਹੀਦੇ ਆ। You know, the way God's people dance should be different. ਔਰ ਜਿਸ ਤਰ੍ਹਾਂ ਜਿਹੜਾ ਨਾਚ ਰੰਗ ਆ ਇਹ ਵੀ ਇਸਰਾਏਲ ਸਾਡਾ ਲੋਕਾਂ ਨਾਲੋਂ ਜੋ ਕਿ ਪ੍ਰਭੂ ਤੇ ਵਿਸ਼ਵਾਸ ਨਹੀਂ ਕਰਦੇ ਉਹਨਾਂ ਨੂੰ ਵੱਖਰਾ ਹੋਣਾ ਚਾਹੀਦਾ। The movies and the television and the entertainment that we watch, it should be different. ਔਰ ਜੋ ਕਿ ਅਸੀਂ ਪ੍ਰੋਗਰਾਮ ਟੈਲੀਵਿਜ਼ਨ ਦੇ ਉੱਤੇ ਜਾਂ ਆਈਪੈਡ ਦੇ ਉੱਤੇ ਜਾਂ ਜਿੱਥੇ ਵੀ ਦੇਖਦੇ ਹਾਂ ਸਾਡਾ ਉਹ ਜੋ ਵੀ ਦੇਖਦੇ ਹਾਂ ਉਹ ਬਿਲਕੁਲ ਵੱਖਰਾ ਹੋਣਾ ਚਾਹੀਦਾ। And it says that the Lord has set his church as a light to the world. ਕਿਉਂਕਿ ਪ੍ਰਭੂ ਕਹਿੰਦਾ ਹੈ ਕਿ ਜੋ ਮੈਂ ਆਪਣੇ ਲੋਕ ਮੇਰੀ ਕਲੀਸਿਆ ਜੋ ਹੈ ਇਹਨੂੰ ਮੈਂ ਦੁਨੀਆ ਦੇ ਵਿੱਚ ਇਸ ਤਰੀਕੇ ਨਾਲ ਕਾਇਮ ਕੀਤਾ ਹੈ ਕਿ ਦੂਸਰਿਆਂ ਵਾਸਤੇ ਇੱਕ ਚਾਨਣ ਦਾ ਮਨਾਰਾ ਹੋਵੇ। Yeah, God's people are like a gigantic lighthouse. ਔਰ ਪ੍ਰਭੂ ਦੇ ਲੋਕ ਜਿਹੜੇ ਨੇ ਉਹ ਤੇ ਇਦਾਂ ਦੇ ਜਿੱਦਾਂ ਇੱਕ ਬਹੁਤ ਹੀ ਵੱਡੀ ਇੱਕ ਰੋਸ਼ਨੀ ਦਾ ਮੀਨਾਰ ਹੁੰਦਾ ਹੈ। And like a lighthouse will guide a ship safely back to shore, we will guide people to heaven. ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਜਿਹੜਾ ਲਾਈਟ ਹਾਊਸ ਹੁੰਦਾ ਜਿਹੜਾ ਉਹਦੇ ਵਿੱਚ ਰੋਸ਼ਨੀ ਦੇ ਨਾਲ ਜਹਾਜ਼ ਜਿਹੜਾ ਹੈ ਪਾਣੀ ਤੇ ਤਰਦਾ ਕਿੱਥੋਂ ਤੱਕ ਕਿਨਾਰੇ ਤੇ ਪਹੁੰਚਦਾ ਹੈ,
ਬਿਲਕੁਲ ਹੀ ਇਸੇ ਤਰੀਕੇ ਨਾਲ ਸਾਡੀ ਜ਼ਿੰਦਗੀਆਂ ਦੇ ਵਿੱਚ ਲੋਕਾਂ ਨੂੰ ਇੱਦਾਂ ਦੀ ਰੋਸ਼ਨੀ ਮਿਲਣੀ ਚਾਹੀਦੀ ਆ ਕਿ ਪ੍ਰਭੂ ਦੇ ਪਾਸ ਜਾਣ ਵਾਸਤੇ, ਪ੍ਰਭੂ ਦੇ ਜਦੋਂ ਆਉਂਦਾ ਤੇ ਉਹਦੇ ਲਈ ਤਿਆਰ ਰਹੀਏ ਤਾਂ ਕਿ ਅਸਮਾਨੀ ਜ਼ਮੀਨ ਦੇ ਵਿੱਚ, ਸਵਰਗਾਂ ਵਿੱਚ ਜਾ ਸਕੀਏ ਪ੍ਰਭੂ ਕੋਲ। Okay, so that brings us to the end of this week's lesson. ਔਰ ਇਸ ਹਫਤੇ ਦਾ ਸਬਕ ਜਿਹੜਾ ਸੀ ਹੁਣ ਖਤਮ ਹੋ ਗਿਆ। We're so excited to see you back next week for lesson 7. ਅਗਲੇ ਹਫਤੇ ਫਿਰ ਤੁਹਾਨੂੰ ਮਿਲਾਂਗੇ, ਬੜੀ ਦਿਲ ਨੂੰ ਪ੍ਰਸੰਨਤਾ ਹੋਏਗੀ ਮਿਲ ਕੇ। Now my pop is going to give you a blessing and a prayer. ਹੁਣ ਅਸੀਂ ਮਿਲ ਕੇ ਪ੍ਰਾਰਥਨਾ ਕਰਾਂਗੇ। ਆਓ ਅਸੀਂ ਪ੍ਰਾਰਥਨਾ ਕਰੀਏ। ਲੈਟਸ ਪ੍ਰੇ। ਮੁਬਾਰਕ ਪਿਤਾ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਅੱਜ ਦੇ ਕਲਾਮ ਵਾਸਤੇ, ਪੈਗਾਮ ਵਾਸਤੇ, ਕਿ ਤੁਸੀਂ ਬਿਲਕੁਲ ਉਹੀ ਬਰਕਤਾਂ ਸਾਨੂੰ ਦੇਣਾ ਚਾਹੁੰਦੇ ਹੋ ਜੋ ਕਿ ਇਸਰਾਇਲ ਕੌਮ ਦੇ ਵਾਸਤੇ ਤੁਸੀਂ ਵਾਅਦਾ ਕੀਤਾ। ਔਰ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਦੇ ਜ਼ਰੀਏ ਉਹਨਾਂ ਦੇ ਵਿਸ਼ਵਾਸ ਦੇ ਵਿੱਚ ਅਸੀਂ ਕਾਇਮ ਹੋ ਕੇ ਇਸਰਾਇਲ ਕੌਮ ਦੇ ਵਿੱਚ ਰੂਹਾਨੀ ਜਿਹੜਾ ਇਸਰਾਇਲੀ ਹੈ ਉਹਦੇ ਵਿੱਚ ਅਸੀਂ ਮਿਲ ਕੇ ਤੁਹਾਡੇ ਕੋਲ ਬਰਕਤਾਂ ਹਾਸਲ ਕਰ ਸਕਦੇ ਹਾਂ। ਮੇਰੀ ਪ੍ਰਾਰਥਨਾ ਕਿ ਸੁਣਨ ਵਾਲਿਆਂ ਨੂੰ ਔਰ ਅੱਜ ਦਾ ਕਲਾਮ ਸੁਣਾਉਣ ਵਾਲਿਆਂ ਨੂੰ ਸਾਨੂੰ ਤੋਂ ਬਰਕਤ ਦੇ, ਸਾਡੀਆਂ ਗਲਤੀਆਂ ਕਸੂਰਾਂ ਨੂੰ ਮਾਫ ਕਰ, ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ, ਆਮੀਨ। Amen.